वो भूल गई यार कि वो तो मेरे किस्से में थोड़ा मैं तड़का जरूर लाना वा, लेकिन रियलिटी बेस्ट में प्रेशर हो गया और गैस हो गई और टॉयलेट लड़ गया और जनानी चाल है। हेलो मैं चौपड़ी बोल रही है और क्या गल लगनी हो और किन्नू नंबर तैयार गए और 15 बजे हो गए और तुसी नहीं कह रहे चौपड़ी और मैं कह था बयान करने का अंदाज जुदा होता है। कुछ लोग दर्द को आंसुओं में बहा देते हैं, कुछ लोगों की हंसी में दर्द छिपा होता है। दोस्तों, दुख, परेशानी, गम हर किसी की जिंदगी में आते हैं, लेकिन इनसे ऊपर उठ के हंसी खुशी जीना और दूसरों को हंसने की राह पे चलने के लिए मोटिवेट करना आज के दौर में थोड़ा मुश्किल है, लेकिन नामुमकिन नहीं। आज हमारे साथ हैं सरदार सुरेंद्र सिंह वसीम, जो कि पम्मी जी के नाम से बहुत फेमस है। तो आइए मुलाकात करते हैं, आप भी हमारे साथ मिलकर स्वागत करो। पम्मी जी, सत श्री अकाल, बहुत बहुत स्वागत। सत श्री अकाल जी, नमस्ते बेटा। अच्छा जॉली जी ने एक क्वेश्चन किया है, भाई दुख वो होता है, सभी दुखी है, अगर वो कहता मैं दुखी हूं तो वो झूठ बोल रहा। दुख तो जीवन में है ही है ना जी। दुख तो आ जाता है और सुख हमें मनाना पड़ता। और मुझे किसी ने, मेरे गुरु ही कह लो, मेरे पिता समान थे, उन्हें कहा अगर आप अपना दुख दूर करना है तो किसी के दुख में शामिल हो जाओ, किसी के दुख में शामिल हो जाओ। शामिल होने का मतलब यही होता है कि उसका दुख दूर कर। अब किस तरह करना है, अब दुख का बहुत क्लास है, अमीर आदमी का दुख अलग होता है, किसी गरीब का अलग होता है ना जी। बच्चों का दुख अलग है, दुखी तो सारे क्यों, बिल्कुल ठीक। और दुख बांटने से तो काम होता ही है, आधा क्या होता, 1% भी नहीं रहता। मैं कहता हूं अब दुख बांटो, और खुशी बांटने से डबल नहीं होती, मल्टीप्लाई होती खुशी बांटने से जी। क्योंकि एक तो मैं बड़ा इमोशनल राइटर हूं, और राइटर मैं किसी सब्जेक्ट टॉपिक में नहीं लिखता, रियल लाइफ पे। आई एम ए रियल लाइफ राइटर, और बेसिकली पंजाबी में है या इंग्लिश में, थोड़ा हिंदी में, लेकिन अगर मेरे जोक्स भी है ना तो रियल लाइफ जोक्स होंगे, और जोक में मैसेज भी होगा जरूर। और कोई मैसेज नहीं होगा तो हंसी तो भरपूर होगी। अगर आपको हंसी नहीं आई ना, समझ लेना बहुत गहरा मैसेज है। उस जोक को बड़े ध्यान से सुनना जिसमें हंसी नहीं है ना। और मैं पोएट्री, मैं जोक को पोएट्री में कन्वर्ट करता हूं। पोएट्री पोएम ऐसी चीज है, जापान का एक राइटर है, उसकी पोएम एक लाइन की है, एक लाइन की, उसमें पूरी बुक लिख सकते हो पोएम पे। देखो अब देखा जाए ना, अरे छोटा मुंह बड़ी बात, गुरु ग्रंथ साहब भी हमारे एक पोइट्री है, दिस इज ए पोइट्री है ना जी। और एक आचार्य रजनीश हुए थे, तो वो इतने इंटेलिजेंट थे,
कुछ बातें लोगों को नहीं अच्छी लगी है ना, तो सब में सारी बातें अच्छी होती भी नहीं। तो उनकी किताब मैंने पढ़ी थी एकम का, एकम का जी। अपनी जमाने के टाइम पढ़ी थी, 50 रुपए का अमेरिकन प्रिंट रहा, इतनी मोटी किताब। वो किताब पढ़ के मुझे ऐनक लगी थी, लेकिन मैंने किताब पढ़ के छोड़ी थी। एकम कार पे किताब लिखी थी जी। है ना, गुरु ग्रंथ साहब तो पूरी पोएट्री है। आप गुरु ग्रंथ साहब को अब एक्सप्लेन करने बैठो तो मैं नहीं समझता कोई सारी उम्र भी लगा रहे गुरु ग्रंथ साहब को एक्सप्लेन कर सकता। तो हमने इंस्पिरेशन तो वहां से मिली। मैंने 3 किताबें लिखी हैं, चौथी नहीं लिखी कि उसके बाद पढ़ता कोई नहीं है, सही जो मेरा मानना था, क्योंकि मैं किताबें सेल नहीं करता। और इंस्पायर हुआ था जॉली जी से, इन्होंने मुझे शायद दूसरी किताब दी थी, तीसरी थी इनकी, इन्होंने मुझे दी थी और मुझे फ्री दी थी। मैंने कहा भैया ये गुरु का लंगर है गुरु नानक का, अभी फ्री बटेगा। मैंने किताब बेची नहीं, उसके पास नहीं बेची। मैंने लोन तक लेके छुपाई किताब, लेके मैंने बेची नहीं, क्योंकि इसमें मैसेज मेरी अपनी पर्सनल लाइफ है, मेरे दोस्तों की लाइफ है उनकी। हमारे एक दोस्त वीर भूपिंदर सिंह यूएसए से आते हैं, उनके साथ हम काउंसलिंग भी करने जाते हैं। मैं वहां भी पोएट्री लिखता, तो पोएम एक ऐसी, मैं मेरा जवाब लंबा हो गया है तो आप तो आज हमने बड़े अच्छे से तमन्ना थी कि इस तरह का एक प्रोग्राम या आपके घर में या हमारे घर में एक सेशन किया जाए जिसमें खुल के जिंदगी के बारे में बातें की जाए। फोन पे हमारी बातें होती हैं या मीटिंग में पार्क में कभी बात हो जाती है, बिल्कुल, लेकिन आज मैं चाहता हूं कि इस तरह की बातें हमारे साथ साथ हमारे देखने वाले भी, और ये पूरे देश विदेश में बहुत सारे कंट्रीज में ये वीडियो जाएगी, तो वहां तक मैं चाहता हूं कि आपकी जो जिंदगी की रियलिटी है उसको लोग समझ सके। आपने 3 किताबें लिखी, लेकिन उससे पहले ये विचार कैसे आया कि जिंदगी को इतनी गहराई से समझना और उसके बारे में दूसरों को मैसेज देना, दूसरों के दुख की जो बात कही कि उसको शेयर करके उसको कम करना, ये थॉट किस उम्र से कैसे आपको मन में आया? ऐसा हम कहीं भी बैठते हैं, 4 आदमी 6 आदमी 10 आदमी, तो वहां तक सीमित रहेगी हमारे पास। अगर आप किताब लिख देते हो तो ये पूरी दुनिया में जा सकती है जी। और जब मैंने लिखना शुरू किया था तब तो किताब का बहुत रिवाज था, इंटरनेट वगैरह तो बाद में आए सब जी। तो अब तो इतना कोई पढ़ता नहीं, और मैंने लिखना भी इसीलिए बंद किया था कि कोई पढ़ता नहीं। तो ये मैं जैसे बता रहा था कि आप एक लाइन में इतनी लंबी बात कह सकते हो जिसका कोई अंदाजा नहीं। आपने को मैसेज देना तो एक लाइन ही काफी है। और जब मैं कविता लिखने बैठता क्यों, मैं रात को 2 बजे मेरी नींद खुल जाती, मुझे सपना आया तो मैंने सपने को उठा लिया तो उससे मैसेज चला गया। हो सकता है वो 4 लाइन की कविता हो, 1 पेज की हो, 2 पेज की, 3 पेज की, 4 पेज की, मेरी 4000 पेज की कविताएं भी। वो कविता शुरू अपने आप होती है और खत्म अपने आप होती है। मैं नहीं लिखता ना मैं उसको एडिट कर सकता, मैं अपनी कविता को खुद नहीं छेड़ सकता, और कविता मेरी राय में बनती है, कोई भी इसको गा सकता है। मेरी सिंगिंग अच्छी नहीं है, मैं रिसाइट करता हूँ पोएम, कोई भी मेरी कविता को गा सकता है, उसमें मैसेज है। मैसेज नहीं है तो लाफ तो भरपूर है। आज बहुत सारी लाफ्टर की भी बातें करेंगे, और जो कविता आपके दिल के करीब है आपकी इन किताबों में से वो कविता भी आपसे जरूर सुनेंगे।
ये मेरे साथ बैठी है रबानी चौली वंडर गर्ल, तो ये मेरी को होस्ट है, तो ये बहुत टाइम से मतलब की आपको सुनना चाहते हैं। रबानी चौली को तो सब जानते हैं, खैर पूरी पूरी दुनिया जानती है उनके बारे में, तो सूरज को रोशनी दिखाने में नहीं, नहीं, आपका रुबानी तो हाँ तो सही बात है, तो हमारे बच्चे तो इंस्पायर होते ही हैं, हम उनको कहते हैं इतनी छोटी उम्र में देखो बच्चा काम आ गया, तो हर किसी को हम भी इंस्पायर हुए, हर कोई इंस्पायर होता है। तो मेरा इधर वैसे दिमाग में मैं आपसे भी स्टोरी सुनती, जब आप छोटे थे वो मेरी फेवरेट है, तो जब आप छोटे थे आपने अपने स्कूल टाइम में सबसे ज्यादा मस्ती कब करी, क्योंकि दादू की स्टोरी सुननी मुझे बहुत मजा आता है, मतलब मैं पूरा पूरा दिन बैठ सकती हूँ अपनी पढ़ाई छोड़ के सिर्फ वो स्टोरी सुनने के लिए, पापा की स्टोरी सुनने, दादू की स्टोरी सुनने के लिए। स्कूल टाइम पे मैं छठी क्लास में था, एग्जाम हो रहे हैं, तो पढ़ाई में हम थोड़े नरम थे, तो मैथमेटिक्स का तो एक पेपर था, तो इलिमिनेटर पीछे से आ रही, तो मैं बैठा था ऐसे करके, वो मुझे कहती है तो की प्रॉब्लम है तेरी, मैं बोला प्रॉब्लम मेरी नहीं होती है, मैं तो नकल मार रहा हूँ वो जी सॉल्व करो मैथमेटिक्स। तो एक और बता दो कि दो बच्चे शरारती थे बड़े हमारी क्लास में, तो अगले दिन वो आते ना इंस्पेक्टर आते थे स्कूल में, तो उनको मास्टर ने कह दिया भाई आपने कल नहीं आना, ये कुछ ना कुछ गलत काम करेंगे और बदनाम करेंगे, तो आपकी छुट्टी है, वो चल गए तो खुश हो गए, तो घर गए, अगले दिन बाप कहता है स्कूल नहीं आना, उठे नहीं, कहते आज छुट्टी है, कभी छुट्टी है, मास्टर ने कहा तुझे आना, कहना वो फीस अभी देने छुट्टी की, मैं पढ़ना नहीं भेज दिया, वो जोरी भेजता उन्होंने दूजे भी कहा तू चल मैं कला क्यों जावा, वो गए थे एक अमरीक सिंह थी एक गुरमीत सिंह थी, ते वो एक उन्होंने कहा मैं तो फिर दी कहते मैं डरता वा, तो वो कहते तू टट्टी लुक जा, वो लैटरिन देने सिखा जी उत्थे रुका था आप चला गया, वो पिछे होके बह गया सब तो पिछे लुक के, तो इंस्पेक्टर ने सवाल पूछा कहना चल दो छेवी क्लास, कहना तो अमरीका कितने है, अमरीका कि हिंदी भी थी, मैं पंजाबी में प्रैक्टिस, तो पिछो हाथ खड़ा करता था तू पिछे, तो बैठ पैर मास्टर उन बैठ पैर कह रहे थे, वो देख रहे इंस्पेक्टर ने कहना तू दस कितने अमरीका, कहते टट्टी अमरीक सिंह अमरीका कहते अमरीका टट्टी, तो इस तरह से हमारा तो पूरी उसके बाद तो अच्छा ही पूछो तो मजाक से तो हमारा रिश्ता बहुत गहरा हो गया, हर बात को मजाक कर लिया, तो सब ऐसे ही बैठते हैं कुछ सोच होती है तो बंदा सोचता है क्या करे, तो सफर की गल की अपना सफर सुनाया जरा दिल्ली टू पंजाब का, एक तुसी होर सफर की एक बारी गल सुनाई थी इकबाल के नाल तुसी किधरे गए थे और कुछ कंफ्यूजन होया सी, वो इकबाल ਓ ਮੈਂ ਜ਼ਰੂਰ ਸੁਣਨਾ ਚਾਹੁੰਦਾ। ਦੇਖੋ ਮੈਂ ਐਕਚੁਅਲੀ ਗਿਆ ਨਹੀਂ ਸੀ ਕਿਤੇ, ਮੈਂ ਘਰੇ ਘਰ ਦੇ ਸਵੇਰ ਦੇ ਵਿਆਹ ਹੁੰਦੇ, ਉਹ ਚਲੇ ਗਏ, ਮੈਂ ਕਿਹਾ ਮੈਂ ਆਰਾਮ ਕਰਾਂਗਾ ਤੁਸੀਂ ਜਾਓ, ਤੇ ਉਸ ਜ਼ਮਾਨੇ ਚ ਨਾ ਟੀਵੀ ਵੀ ਕਲਰ ਨਹੀਂ ਹੁੰਦੇ ਸੀ ਤੇ ਕੇਬਲ ਚੇਬਲ ਕੁਛ ਨਹੀਂ ਹੁੰਦਾ ਸੀ, ਸਰਕਾਰੀ ਇੱਕ ਆਉਂਦਾ ਸੀ ਇੱਕ ਪ੍ਰੋਗਰਾਮ ਆਉਂਦਾ ਸੀ ਖੇਤੀ ਦਰਸ਼ਨ, ਉਹ ਅੱਜ ਵੀ ਆਉਂਦਾ,
ਜਿੰਨੇ ਮਰਜ਼ੀ ਤਰੱਕੀ ਕਰ ਲਈ ਹੈ, ਯਾਨੀ ਕਿ ਸਾਡੇ ਸਰਕਾਰੀ ਚੈਨਲ ਉਹ ਹੀ ਨੇ ਜੋ ਅੱਜ ਤੋਂ 50 ਸਾਲ ਪਹਿਲੇ ਸੀ, ਉਹ ਚਾਹੇ ਰੇਡੀਓ ਹੋਵੇ, ਉਹ ਚਾਹੇ ਟੈਲੀਵਿਜ਼ਨ ਹੋਵੇ, ਉਹ ਖੇਤੀ ਦਰਸ਼ਨ ਅੱਜ ਵੀ ਆਉਂਦਾ, ਕ੍ਰਿਸ਼ੀ ਦਰਸ਼ਨ ਉਹ ਇੱਕੋ ਗੱਲ ਹੈ। ਤੇ ਉਹ ਮੈਂ ਬੋਰ ਹੋ ਰਿਹਾ ਸੀ ਟੀਵੀ ਦੇਖ ਕੇ, ਹੁਣ ਕਿੰਨੀ ਦੇਰ ਦੇਖ ਲਓਗੇ ਖੇਤੀ ਦਾ ਪ੍ਰੋਗਰਾਮ, ਮੈਂ ਟੀਵੀ ਲਿਆਂਦਾ ਸੀ ਟੈਲੀਫੋਨ, ਲਾਲ ਰੰਗ ਦਾ ਟਾਕਰਾ ਦਾ ਚੱਲਿਆ ਸੀ ਪ੍ਰੈਸ ਬਟਨ, ਉਹ ਤੋਂ ਪਹਿਲੇ ਮੋਰੀ ਵਾਲੇ ਫੋਨ ਹੁੰਦੇ ਸੀ, ਤੇ ਉਹ ਨਵੇਂ ਨਵੇਂ ਚੱਲੇ ਸੀ, ਮੈਂ ਲਾਲ ਰੰਗ ਦਾ ਫੋਨ ਲਿਆ, ਮੇਰੀ ਨਜ਼ਰ ਪੈ ਗਈ ਟੈਲੀਫੋਨ ਤੇ, ਤੇ ਉਸ ਤੋਂ ਪਹਿਲੀ ਨਜ਼ਰ ਪੈ ਗਈ ਡਾਇਰੈਕਟਰੀ ਤੇ, ਹਰ ਸਾਲ ਆਉਂਦੀ ਸੀ ਲੈਣ ਜਾਂਦੇ ਸੀ ਅਸੀਂ ਪੁਰਾਣੀ ਦੇ ਕੇ, ਉਹ ਆਲਰੇਡੀ ਨੰਬਰਸ ਲਿਖੇ ਹੁੰਦੇ ਸੀ ਡਿਕਸ਼ਨਰੀ ਹੋਤੀ ਹੈ ਨਾ, ਉਸ ਤਰ੍ਹਾਂ ਸੇ ਉਹ ਡਾਇਰੈਕਟਰੀ ਹੋਤੀ ਥੀ, ਕਿਸੀ ਕਾ ਨੰਬਰ ਢੂੰਢਣਾ ਹੈ ਤਾਂ ਆਪ ਉਸੇ ਢੂੰਢ ਲੇਤੇ ਥੇ ਨਾਮ ਸੇ, ਤੋ ਉਹ ਮੈਨੇ ਡਾਇਰੈਕਟਰੀ ਉਠਾਈ, ਤੋ ਮੈਨੇ ਐਸੇ ਆਂਖ ਬੰਦ ਕਰਕੇ ਮੈਂ ਖੋਲ ਦਿਆ, ਤੋ ਆਂਖ ਬੰਦ ਕਰਕੇ ਜਦ ਲਾਟੀ ਲਗਾਉਂਦੀ ਹੈ ਮੈਨੇ ਐਸੇ ਲੱਗਦੀ ਉਂਗਲੀ, ਜੋ ਨੰਬਰ ਥਾ ਨਾ ਅੰਡਰਲਾਈਨ ਕਰਕੇ ਮੈਨੇ ਮਿਲਾ ਦਿਆ, ਅਬੇ ਗੇਮ ਹੋ ਗਈ ਟਾਈਮ ਪਾਸ ਕਰਨਾ ਥਾ, ਕਿਸੇ ਨੇ ਉਠਾਇਆ ਸ਼੍ਰੀ ਵਾਜਪੇਈ ਨੇ, ਕਹਿੰਦਾ ਹੈਲੋ, ਮੈਂ ਕਿਹਾ ਹੈਲੋ ਕੌਣ ਬੋਲ ਰਿਹਾ, ਕਹਿੰਦਾ ਮੈਂ ਇਕਬਾਲ ਬੋਲ ਰਿਹਾ, ਮੈਂ ਕਿਹਾ ਇਕਬਾਲ ਜੀ ਜਿਹੜਾ ਨਹੀਂ, ਉਹ ਕਹਿੰਦਾ ਮੈਂ ਚੋਪੜਾ ਬੋਲ ਰਿਹਾ, ਚੋਪੜਾ ਬੋਲ ਰਿਹਾ, ਮੈਂ ਚੋਪੜਾ ਜਿਹੜਾ ਇਕਬਾਲ ਨੂੰ ਬੁਲਾ ਦਿਓ, ਉਹ ਕਹਿੰਦਾ ਕਿਹੜਾ ਇਕਬਾਲ, ਮੈਂ ਕਿਹਾ ਜਿਹਨੇ ਨੰਬਰ ਦਿੱਤਾ ਸੀ, ਕਹਿੰਦਾ ਨੰਬਰ ਕਿੰਨੇ ਦੇ ਦਿੱਤਾ, ਮੈਂ ਕਿਹਾ ਇਕਬਾਲ ਨੇ, ਕਹਿੰਦਾ ਉਹ ਗੱਲ ਨਹੀਂ ਨੰਬਰ ਕੀ ਹੈ, ਮੈਂ ਨੰਬਰ ਪੜ੍ਹ ਦਿੱਤਾ, ਕਹਿੰਦਾ ਨੰਬਰ ਤੇ ਠੀਕ ਹੈ, ਮੈਂ ਕਿਹਾ ਫਿਰ ਬੁਲਾ ਦਿਓ, ਉਹ ਕਹਿੰਦਾ ਨੰਬਰ ਗਲਤ ਹੈ, ਮੈਂ ਚੋਪੜਾ ਜੀ, ਕਦੀ ਕਹਿੰਦੇ ਠੀਕ ਹੈ ਕਦੀ ਕਹਿੰਦੇ ਗਲਤ ਹੈ, ਤੂੰ ਚਾਹੁੰਦੇ ਕਿਉਂ, ਕਹਿੰਦਾ ਮੈਂ ਕੀ ਜਾਣਾ, ਮੈਂ ਤੂੰ ਕੀ ਚਾਹੁੰਦਾ, ਮੈਂ ਕਿਹਾ ਮੈਂ ਤਾਂ ਇਕਬਾਲ ਨੇ ਗੱਲ ਕਰਨੀ, ਕਹਿੰਦੇ ਤੇ ਕੋਈ ਇਕਬਾਲ ਨਹੀਂ ਰਹਿੰਦਾ, ਮੈਂ ਕਿਹਾ ਰਹਿੰਦਾ ਨਹੀਂ, ਤੁਹਾਡੇ ਕੋਲ ਆਇਆ ਹੋਇਆ ਤੇ ਮੈਂ ਵੀ ਚੰਡੀਗੜ੍ਹ ਤੋਂ ਆਇਆ ਹੋਇਆ, ਮੈਂ ਇੱਕ ਮਿੰਟ ਗੱਲ ਕਰਨੀ ਹੈ, ਤੁਹਾਡੇ ਕੋਲ ਮੈਨੂੰ ਕੁਝ ਨਹੀਂ ਚਾਹੀਦਾ, ਉਹ ਕਹਿੰਦਾ ਮੈਂ ਕਿੱਥੋਂ ਲਿਆਵਾਂ ਇਕਬਾਲ, ਮੈਂ ਚੋਪੜੇ ਚ ਗੁੱਸਾ ਨਾ ਖਾਓ, ਮੈਂ ਘੰਟੇ ਤੱਕ ਫਿਰ ਫੋਨ ਕਰ ਲਾਂਗਾ, ਉਹ ਆਏਗਾ ਉਹਨੂੰ ਰੋਕ ਲੈਣਾ, ਮੈਂ ਫਿਰ ਫੋਨ ਕਰਾਂ, ਮੈਂ ਫੋਨ ਕੱਪਤਾ, ਫੋਨ ਕੱਢਿਆ ਤੇ ਮੈਂ ਟਾਈਮਰ ਟੀਵੀ ਤੇ ਲਗਾ ਦਿੱਤਾ ਘੰਟੇ ਦਾ, ਟੀਵੀ ਉਹ ਬੰਦ ਹੋ ਗਏ, ਮੈਂ ਫਿਰ ਮਿਲਾ ਦਿੱਤਾ, ਉਹਨੂੰ ਕਿੱਥੇ ਆਈਡੀਆ ਸੀ ਵੀ ਦੁਬਾਰਾ ਫੋਨ ਕਰੇਗਾ, ਉਹ ਮੈਂ ਫੋਨ ਲਾ ਦਿੱਤਾ, ਕਹਿੰਦਾ ਹੈਲੋ, ਮੈਂ ਕਿਹਾ ਚੋਪੜਾ ਸੀ ਇਕਬਾਲ ਆ ਗਿਆ, ਉਹ ਕਹਿੰਦਾ ਕਿਹੜਾ ਇਕਬਾਲ, ਮੈਂ ਕਿਹਾ ਜਿਹੜਾ ਘੰਟਾ ਪਹਿਲੇ ਸੀ, ਉਹ ਕਹਿੰਦਾ ਘੰਟਾ ਪਹਿਲੇ ਕਿਹੜਾ ਸੀ, ਮੈਂ ਜਿਹਨੇ ਨੰਬਰ ਦਿੱਤਾ ਸੀ, ਉਹ ਕਹਿੰਦਾ ਕਿੰਨੇ ਨੰਬਰ ਦੇ ਦਿੱਤਾ, ਮੈਂ ਕਿਹਾ ਇਕਬਾਲ ਨੇ, ਕਹਿੰਦਾ ਤੂੰ ਨੀ ਸਮਝੇਗਾ, ਮੈਂ ਚੋਪੜੇ ਹੁਣ ਤੂੰ ਤੇ ਆ ਗਏ, ਮੈਂ ਤੁਹਾਡੀ ਇੱਜ਼ਤ ਕਰੀ ਜਾ ਰਿਹਾ, ਕਹਿੰਦੇ ਇੱਜ਼ਤ ਸਵਾਹ ਕਰ ਰਿਹਾ, ਮੈਨੂੰ ਪਰੇਸ਼ਾਨ ਕਰਦਾ, ਮੈਂ ਚੋਪੜੇ ਪਰੇਸ਼ਾਨ ਤੇ ਮੈਂ ਆ ਰਿਹਾ, ਮੈਂ ਪਰਦੇਸ ਹੀ ਜਾ ਰਿਹਾ, ਇੱਕ ਮਿੰਟ ਗੱਲ ਕਰਨੀ ਹੈ, ਤੇ ਤੁਹਾਨੂੰ ਪਤਾ ਨੀ ਕੀ ਦਿੱਕਤ ਹੈ, ਕਹਿੰਦਾ ਬਾਈ ਤੈਨੂੰ 100 ਵਾਰੀ ਕਹਿਤਾ ਕਿ ਇਕਬਾਲ ਇੱਥੇ ਨਹੀਂ ਰਹਿੰਦਾ, ਮੈਂ ਚੋਪੜੇ ਤੂੰ ਇਜ਼ਹਾਰ ਵੀ ਨਹੀਂ ਕਹਿਤਾ, ਮੈਨੂੰ ਪਤਾ ਹੀ ਨਹੀਂ ਰਹਿੰਦਾ ਤੁਹਾਡੇ ਕੋਲ ਆਇਆ ਹੋਇਆ, ਉਹ ਕਰਨ ਉਹਨੇ ਜੀ ਉਹ ਮੁਲਤਾਨੀ ਸੀ ਵਿਚਾਰਾ, ਉਹਨੇ ਜਿਹੜੀਆਂ ਗੱਲਾਂ ਉਹਨੂੰ ਆਉਂਦੀਆਂ ਤੁਹਾਨੂੰ ਕੱਢ ਗਿਆ, ਹਾਂਜੀ ਕੁੱਥੇ ਮੈਂ ਚੋਪੜੇ ਨੂੰ ਗੱਲ ਹੀ ਉਹ ਚ ਆ ਗਏ, ਉਹਨੇ ਰਿਪੀਟ ਕਰਤੀਆਂ, ਮੈਂ ਚੋਪੜੇ ਬਹੁਤ ਹੋ ਗਿਆ, ਮੈਂ ਸ਼ਰੀਫ ਆਦਮੀ ਆ, ਮੈਂ ਅੱਧੇ ਘੰਟੇ ਫਿਰ ਫੋਨ ਕਰ ਲਾਂਗਾ, ਇੱਕ ਮਿੰਟ ਗੱਲ ਕਰਨੀ ਹੈ, ਮੈਂ ਤੁਹਾਡੇ ਕੋਲ ਮੰਗ ਥੋੜ੍ਹੀ ਰਿਹਾ ਕੁਝ, ਮੈਂ ਫਿਰ ਕਰਤਾ ਫੋਨ, ਮੈਂ ਟਾਈਮਰ ਲਾ ਤਾ ਅੱਧੇ ਘੰਟੇ ਦਾ, ਫਿਰ ਟੀਵੀ ਉਹ ਬੰਦ ਹੋ ਗਏ, ਮੈਂ ਫਿਰ ਮਿਲਾ ਛੱਡਿਆ, ਉਹ ਬੜੇ ਗੁੱਸੇ ਬੋਲਿਆ, ਹੈਲੋ ਚੁਗਲੀ ਔਖੇ ਕਿਉਂ ਹੋ ਰਹੇ, ਉਹ ਕਹਿੰਦਾ ਮੈਂ ਕੀ ਕਹਿਣਾ, ਮੈਂ ਤੁਸੀਂ ਇਕਬਾਲ ਨੂੰ ਲਾ ਦਿਓ, ਉਹ ਕਹਿੰਦਾ ਯਾਰ ਤੂੰ ਮੈਨੂੰ ਤੰਗ ਕਰ ਰਿਹਾ,
ਮੈਂ ਬਹਿ ਕੇ ਪਰੇਸ਼ਾਨ ਆਪਣੀ ਜਨਾਨੀ ਕੋਲੋਂ ਦੁਖਿਆ, ਮੈਂ ਮੈਨੂੰ ਘਰ ਦੇ ਟੁਕੜੇ ਨੂੰ ਦਿਖਾਓ, ਮੈਂ ਤੁਹਾਡੇ ਟੁਕੜੇ ਸੁਣਨ ਨਹੀਂ ਆਇਆ, ਮੈਂ ਤਾਂ ਗੱਲ ਕਰਨੀ ਇੱਕ ਮਿੰਟ ਬਾਅਦ। ਉਹ ਕਹਿੰਦਾ ਮੈਂ ਕਿਵੇਂ ਸਮਝਾਵਾਂ, ਮੈਂ ਕਿ ਤੂੰ ਸਮਝਾਓ ਨਾ ਮੇਰੀ ਗੱਲ ਦਾ, ਚਲੋ ਤੁਸੀਂ ਤੰਗ ਨਾ ਹੋ, ਤਾਂ ਮੈਂ 15 ਮਿੰਟ ਦਾ ਫਿਰ ਫੋਨ ਕਰ ਲਵਾਂਗਾ, ਕੋਈ ਗੱਲ ਨਹੀਂ, ਮੇਰੀ 4 ਵਜੇ ਦੀ ਗੱਡੀ ਹੈ, 9:30 ਮੈਂ ਜਾਣਾ, ਕੋਈ ਗੱਲ ਨਹੀਂ। ਮੈਂ ਫੋਨ ਕਰਤਾ, ਟਾਈਮਰ ਲਗਾਇਆ, ਫਿਰ ਡਿਸ਼ ਪਾ, ਉਹ ਬੇਚਾਰੇ ਨੂੰ ਇੰਨਾ ਪ੍ਰੈਸ਼ਰ ਹੋ ਗਿਆ, ਉਹਨੂੰ ਗੈਸ ਹੋ ਗਈ, ਉਹ ਟੋਇਲਟ ਵੜ ਗਿਆ, ਉਹਦੀ ਜਨਾਨੀ ਚਾਲ ਕਹਿੰਦੀ ਹੈਲੋ, ਮੈਂ ਚੋਪੜੀ ਬੋਲਦੀ ਹੈ, ਉਹ ਗੱਲ ਲੱਗਣੀ, ਉਹ ਕਿਹਨੂੰ ਨੰਬਰ ਦਿੱਤਾ ਗੇ, ਉਹ 15 ਵਾਰ ਹੋ ਗਏ, ਉਹ ਤੁਸੀਂ ਨੀ ਕਹਿ ਰਹੇ ਚੋਪੜੀ, ਉਹਨੇ ਕਹਿਤਾ, ਉਹ ਜੀ ਉਹ ਚੋਪੜਾ ਜੀ ਤੋਲੀਆਂ ਬੰਨ ਕੇ ਲਪੇਟ ਗਿਆ, ਉਹਨੇ ਫਿਰ ਗੱਲਾਂ ਕੱਢੀਆਂ, ਮੈਂ ਚੋਪੜੇ ਮੈਂ ਸ਼ਰੀਫ ਆਉਂਦੀ ਹਾਂ, ਮੈਂ ਬਦਮਾਸ਼ ਗਿਆ, ਉਹ ਤੂੰ ਮੇਰਾ ਬਿਲ ਹੋ ਗਿਆ, ਮੈਂ ਸਾਰੇ ਬਾਂਡੇ ਤੋੜ ਦਿੱਤੇ, ਉਹ ਕਿੱਦੂ ਮੈਂ ਬੋਲਦਾ ਓਏ, ਉਹ ਕਿੱਦੂ, ਮੈਂ ਕਿਹਾ ਮੈਂ ਚੋਪੜਾ ਜੀ ਬਹੁਤ ਹੋ ਗਿਆ, ਮੈਂ 5 ਮਿੰਟ ਤੱਕ ਆਖਰੀ ਫੋਨ ਕਰਾਂਗਾ, ਤੁਹਾਡੀ ਮਰਜ਼ੀ ਬੁਲਾ ਦੇਣਾ, ਨਹੀਂ ਤੇ ਖਤਮ ਰੱਖਾ, ਮੈਂ ਫੋਨ ਕਰਦਾ, ਹੁਣ ਮੈਂ 5 ਮਿੰਟ ਬਾਅਦ ਨਹੀਂ 2 ਮਿੰਟ ਬਾਅਦ ਮਿਲਾ ਦਿੱਤਾ ਫੋਨ, ਮੈਂ ਹਾਈ ਬਦਲੀ ਉਹਨੂੰ ਚੁੱਕਿਆ, ਬੜੇ ਪਿਆਰ ਨਾਲ ਬੋਲਿਆ, ਉਹਨੇ ਕਿਹਾ ਚਲੋ ਇੱਥੇ ਆਪਣਾ ਪੰਚੂਅਲ ਹੈ, ਮੰਮੀ ਐਸ ਕਿਤੇ ਹੋਰ ਦਾ ਫੋਨ ਲੈਂਦਾ, ਉਹਨੇ ਬੜੇ ਪਿਆਰ ਨਾਲ ਬੋਲਿਆ, ਸ਼ੁਕਰ ਕੀਤਾ ਕੋਈ ਫੋਨ ਆਇਆ, ਉਹਦਾ ਮੂਡ ਚੇਂਜ ਹੋ ਜਾਏਗਾ, ਕਹਿੰਦਾ ਹੈਲੋ, ਮੈਂ ਚੋਪੜੇ ਜੀ ਮੈਂ ਇਕਬਾਲ ਬੋਲ ਰਿਹਾ, ਮੈਂ ਇਕਬਾਲ ਬੋਲ ਰਿਹਾ, ਇਕਬਾਲ ਬੋਲਿਆ ਮੇਰਾ ਫੋਨ ਤੇ ਨਹੀਂ ਹੈਗਾ, ਉਹ ਕਹਿੰਦਾ ਇਕਬਾਲ ਦਾ ਸਾਲਿਆ, ਉਹ ਬਿੰਦੂ ਮੈਂ ਬੋਲਦਾ, ਉਹ ਕਿਹਨੂੰ ਨੰਬਰ ਦੇ ਦਿੱਤਾ ਜੀ, ਮੈਂ ਸਾਰੇ ਬਾਂਡੇ ਤੋੜ ਦੇ, ਉਹ 2 ਮਿੰਟ ਫਿਰ ਫੋਨ ਆਏਗਾ ਉਹਦਾ, ਉਹ ਬੋਲੀ ਆ ਕੀ ਬੋਲਦਾ, ਤੂੰ ਤੂੰ ਮੇਰੇ ਕਿਸੇ ਮੇਰੇ ਕਿੱਦੇ ਕੋਲ ਥੋੜਾ ਮੈਂ ਤੜਕਾ ਜ਼ਰੂਰ ਲਾਉਂਦਾ ਵਾ, ਲੇਕਿਨ ਰਿਐਲਿਟੀ ਬੇਸ ਹੁੰਦੇ ਆ, ਮੇਰੇ ਕਿਤਾਬਾਂ ਹੀ ਪੜੋਗੇ ਤੁਹਾਨੂੰ ਰਿਐਲਿਟੀ ਨਜ਼ਰ ਆਏਗੀ, ਮੂੰਹ ਦੁਖ ਰਿਹਾ ਹੁਣ ਬਸ ਕਰ, ਮੈਂ ਹੁਣ ਗੱਲ ਹੀ ਸੁਣਾ ਰਿਹਾ, ਉਹਨੇ ਪੁੱਤੂ ਦੀ ਪੁੱਛੀ ਤੇ ਮੈਂ ਸੁਣਾਈ, ਨਹੀਂ ਜਿਹੜੇ ਇਸ ਤਰ੍ਹਾਂ ਦੇ ਫਨੀ ਇੰਸੀਡੈਂਟਸ ਨੇ, ਜੇ ਅਸੀਂ ਇੱਥੇ ਬੈਠ ਕੇ ਸਾਡਾ ਹੱਸ ਹੱਸ ਕਿੰਨਾ ਬੁਰਾ ਹਾਲ ਹੈ, ਦੇਖਣ ਵਾਲੇ ਨੂੰ ਕਿੰਨਾ ਮਜ਼ਾ ਆਏਗਾ, ਅਸੀਂ ਇਸਦਾ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਕੋਈ ਗੱਲ ਹੋ ਰਿਹਾ ਹੈ ਜੌਲੀ ਸਾਹਿਬ, ਹੱਸੀ ਜਿਹੜੀ ਹੈ ਨਾ, ਹਰ ਆਦਮੀ ਦੇ ਅੰਦਰ ਹੈ, ਕਈ ਲੋਕ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਬੜਾ ਸੋਹਣਾ ਯੋਗ ਸੁਣਾਉਂਦਾ ਵਾ, ਉਹ ਖਤਮ ਹੋ ਜਾਂਦਾ, ਕਹਿੰਦਾ ਹੈ ਮੈਂ ਤਬੀਅਤ ਮਾਰਾਂ, ਐਸੇ ਲੋਕ ਵੀ ਹੁੰਦੇ ਨੇ, ਇਹ ਅਸੀਂ ਅੰਦਰ ਆਉਂਦੇ ਹੈ ਨਾ, ਅਸੀਂ ਤੇ ਜ਼ਰੀਆ ਵਾ, ਜ਼ਰੀਆ ਵਾ, ਮੈਂ ਤੁਹਾਨੂੰ ਬੱਚਿਆਂ ਦੀ ਮਿਸਾਲ ਦਿੰਦਾ, ਜੇ ਸਬਜ਼ੀ ਹੈ ਨਾ, ਸਬਜ਼ੀ ਜਿਵੇਂ ਸਬਜ਼ੀ ਬੜੀ ਸਵਾਦੀ ਬਣੀ ਹੋਈ, ਇਹ ਹਿਸਾਬ ਨਾਲ ਕੜਛੀ ਦਾ ਕੰਮ ਕਰਦਾ, ਅਸੀਂ ਤੁਹਾਡੇ ਅੰਦਰ ਹੈ, ਜਿਹਨੇ ਨਹੀਂ ਹੱਸਣਾ ਤੁਸੀਂ ਇੱਕ ਇੱਟ ਦਾ ਜ਼ੋਰ ਲਾ ਲਓ, ਉਹ ਨਹੀਂ ਹੱਸੇਗਾ, ਤੁਹਾਨੂੰ ਲਵਾ ਦੇਗਾ, ਉਹ ਖੁਦ ਨਹੀਂ ਹੱਸੇਗਾ, ਜਿਹਨੇ ਨਹੀਂ ਹੱਸਣਾ ਉਹਨੇ ਨਹੀਂ ਹੱਸਣਾ, ਤੇ ਅਸੀਂ ਅੰਦਰ ਆਉਂਦੀ ਹੈ ਬੰਦੇ ਦੇ। ਤੁਸੀਂ ਬੜੇ ਸਾਲ ਫੈਕਟਰੀ ਵੀ ਚਲਾਈ, ਉਹ ਵੀ ਚੱਲਦਾ ਜਾਂਦੇ ਹੋ ਫੈਕਟਰੀ ਤੇ ਅੱਜ ਕੱਲ੍ਹ? ਨਹੀਂ ਫੈਕਟਰੀ ਮੈਂ ਨਹੀਂ ਜਾਂਦਾ, ਮੈਂ ਉਹਨੂੰ ਐਚ ਕਰਦਾ। ਤੁਸੀਂ ਫੈਕਟਰੀ ਸਟਾਫ ਨਾਲ, ਆਪਣੇ ਜਿਹੜੇ ਕਸਟਮਰਸ ਕਲਾਇੰਟਸ ਜਿਹੜੇ ਵੀ ਆਉਂਦੇ ਸੀ ਉਹਨਾਂ ਨਾਲ ਵੀ ਇਸੇ ਤਰ੍ਹਾਂ ਹੀ? ਹਾਂ ਇਸ ਤਰ੍ਹਾਂ ਜੀ, ਮੈਂ ਆਪਣੀ ਲੇਬਰ ਦੇ ਨਾਲ ਹੀ, ਮੇਰੀ ਫੈਮਿਲੀ ਸੀ, ਮੇਰੇ ਕੋਲ 70 ਆਦਮੀ ਕੰਮ ਕਰਦਾ ਸੀ ਕਿਸੇ ਟਾਈਮ ਤੇ, ਸਾਰੇ ਮੇਰੀ ਫੈਮਿਲੀ ਸੀ, ਕਦੀ ਯੂਨੀਅਨ ਦਾ ਬੰਦਾ ਆ ਜਾਂਦਾ ਸੀ ਨਾ, ਉਹ ਝਗੜੇ ਘਰਾਂ 'ਚ ਹੋ ਜਾਂਦੇ ਨੇ, ਫੈਕਟਰੀਆਂ 'ਚ ਵੀ ਹੁੰਦੇ ਨੇ, ਤੇ ਮੈਂ ਕਹਿੰਦਾ ਤੁਹਾਡਾ ਲੀਡਰ ਮੈਂ ਵਾ, ਦੇਣਾ ਮੈਂ ਹੈ ਨਾ, ਤੂੰ ਸਿੱਧਾ ਮੰਗੋ ਨਾ ਮੇਰੇ ਕੋਲੋਂ,
ਜੇ ਕੋਈ ਬਾਹਰ ਲਾ ਕੇ ਤਾਂ ਮੈਂ ਨਹੀਂ ਗਿਆ, ਮੇਰੀ ਸ਼ਰਤ ਹੈ ਮੈਂ ਬੰਦ ਕਰ ਦਿਆਂਗਾ ਕੰਮ, ਲੇਕਿਨ ਕਿਤੇ ਦਲਾਲ ਦੇ ਥਰੂ ਤੁਹਾਨੂੰ ਕੁਝ ਨਹੀਂ ਜਾਣਾ, ਤੁਹਾਨੂੰ ਜੋ ਤਕਲੀਫ ਹੈ ਮੈਨੂੰ ਦੱਸੋ, ਤੁਸੀਂ ਮੇਰੇ ਫੈਮਿਲੀ ਮੈਂਬਰ ਹੋ। ਬਿਲਕੁਲ ਠੀਕ ਹੈ, ਅੱਜ ਐਕਚੁਅਲੀ ਸਾਡੇ ਸੋਸਾਇਟੀ 'ਚ ਇੱਕ ਬੜੀ ਵੱਡੀ ਹੈ ਕਮੀ ਆ ਗਈ ਹੈ, ਸਾਨੂੰ ਜਿਸ ਕਿਸੇ ਨਾਲ ਪਰੇਸ਼ਾਨੀ ਆਉਂਦੀ ਹੈ ਅਸੀਂ ਉਸ ਨਾਲ ਡਾਇਰੈਕਟ ਗੱਲ ਨਹੀਂ ਕਰਦੇ, ਉਹਦੀ ਬਜਾਏ ਅਸੀਂ ਹੋਰ ਸਾਰਿਆਂ ਨਾਲ ਗੱਲ ਕਰਦੇ ਹਾਂ, ਦੋਸਤਾਂ ਨਾਲ, ਰਿਸ਼ਤੇਦਾਰੀ, ਸਾਰੀ ਜਗ੍ਹਾ ਗੱਲ ਕਰਾਂਗੇ, ਉਹਨੇ ਇੰਜ ਕਿਹਾ, ਉਹਨੇ ਇੰਜ ਕਰ ਦਿੱਤਾ, ਉਹਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਲੇਕਿਨ ਉਸ ਬੰਦੇ ਨਾਲ ਨਹੀਂ ਗੱਲ ਕਰਾਂਗੇ, 30 ਸੈਕਿੰਡ ਗੱਲ ਕਰਕੇ ਤੇ ਉਹਨੂੰ ਕਲੈਰੀਫਾਈ ਕਰਕੇ ਖਤਮ ਕਰ ਦਿੱਤਾ। ਝਗੜਾ ਫਸਾਦ ਹੀ ਹੋ ਜਾਂਦਾ ਜਦੋਂ ਬਾਹਰ ਦਾ ਬੰਦਾ ਮਿਡਲ ਮੈਨ ਪੈਂਦਾ ਨਾ, ਮਿਡਲ ਮੈਨ ਜਿਹੜਾ ਨਾ ਉਹ ਦਲਾਲ ਹੈ, ਉਹ ਦਲਾਲ ਦਾ ਕੰਮ ਕਰਦਾ ਮਿਡਲ ਮੈਨ, ਉਹਦੀ ਲੋੜ ਨਹੀਂ ਹੈ। ਐਕਚੁਅਲੀ ਉਹਨਾਂ ਨੂੰ ਇਹੋ ਜਿਹੇ ਮੌਕੇ ਚਾਹੀਦੇ ਹੁੰਦੇ ਨੇ ਤਾਂ ਕਿ ਉਹਨਾਂ ਨੂੰ ਸਵੇਰੇ ਸ਼ਾਮ ਆਪਣੀਆਂ ਰੋਟੀਆਂ ਸੇਕਣ ਦਾ, ਸ਼ਾਮੀ ਪਾਰਟੀ ਕਰਨ ਦਾ ਰੋਜ਼ ਮੌਕਾ ਉਹਨਾਂ ਨੂੰ ਮਿਲ ਜਾਂਦਾ ਇਹਨਾਂ ਚੀਜ਼ਾਂ ਨਾਲ, ਤੇ ਉਹਦਾ ਹੱਲ ਨਹੀਂ। ਤੇ ਜਿਸ ਤਰ੍ਹਾਂ ਦਾ ਇਹ ਤੁਸੀਂ ਇੰਸੀਡੈਂਟ ਸੁਣਾਇਆ, ਇਸ ਤਰ੍ਹਾਂ ਦੇ ਕੁਛ ਤੁਸੀਂ ਕਹਿ ਰਹੇ ਸੀ ਡਾਕਟਰਸ ਦੇ ਕਲੀਨਿਕ ਤੇ ਤੁਹਾਡੇ ਕੁਝ ਐਕਸਪੀਰੀਅੰਸ ਨੇ, ਉਹ ਮੈਂ ਜ਼ਰੂਰ ਸੁਣਨਾ ਚਾਹਾਂਗਾ। ਨਹੀਂ ਮੇਰੇ ਤੇ ਬਹੁਤ ਐਕਸਪੀਰੀਅੰਸ, ਕਿਹੜੇ ਤੁਸੀਂ ਸੁਣਨਾ ਚਾਹੁੰਦੇ ਹੋ? ਮੇਰੇ ਦਾ ਐਕਸਪੀਰੀਅੰਸ, ਇਹ ਸਾਰੀ ਕਿਤਾਬਾਂ ਮੇਰੇ ਐਕਸਪੀਰੀਅੰਸ ਹੈ, ਇਹ ਕੁਝ ਵੀ ਝੂਠ ਨਹੀਂ ਹੈ। ਅੱਛਾ ਇੱਕ ਗੱਲ ਹੋਰ ਦੱਸਦਾ, ਮੈਂ ਝੂਠ ਨਹੀਂ ਜੇ ਬੋਲਦਾ, ਮੈਂ ਬਿਜ਼ਨਸ ਵੀ ਝੂਠ ਨਹੀਂ ਬੋਲਦਾ ਸੀ, ਮੈਂ ਬਿਜ਼ਨਸ ਕਰਦਾ ਸੀ ਬਿਨਾਂ ਝੂਠ ਬੋਲੇ, ਕੋਈ ਮੰਨੇਗਾ ਹੀ ਨਹੀਂ, ਮੈਂ ਸਾਬਿਤ ਕਰ ਦੇਣਾ। ਰਾਈਟਰ ਜਿਹੜਾ ਵੀ ਹੋਏਗਾ, ਜਿਹੜਾ ਸੱਚੇ ਦਿਲੋਂ ਲਿਖਦਾ ਹੈ, ਉਹ ਇਨਸਾਨ ਜ਼ਿੰਦਗੀ 'ਚ ਕਦੇ ਝੂਠ ਨਹੀਂ ਬੋਲ ਸਕਦਾ। ਝੂਠ ਨਹੀਂ ਬੋਲਦਾ, ਮੈਂ ਝੂਠ ਬੋਲ ਹੀ ਨਹੀਂ ਸਕਦਾ ਕੁਛ ਹੋ ਜਾਏ। ਸਾਨੂੰ ਇੱਕ ਦੋ ਹੋਰ ਜਿਹੜੇ ਤੁਹਾਡੇ ਡਾਕਟਰਸ ਦੇ ਜਾਂ ਲਾਈਫ ਦੇ ਉਸ ਤਰ੍ਹਾਂ ਦੇ ਐਕਸਪੀਰੀਅੰਸ ਨੇ, ਅਸੀਂ ਲਾਫਟਰ ਦੀ ਹੋਰ ਗੱਲ ਨਹੀਂ, ਅਸੀਂ ਰੀਅਲ ਲਾਫਟਰ ਨੂੰ ਇੰਜੋਏ ਕਰਨਾ ਚਾਹੁੰਦੇ ਹਾਂ। ਮੈਂ ਨਾ ਪਤਾ ਕੀ ਹਾਲ ਹੈ, ਗੱਲ ਹਾਸੇ ਵੱਲ ਵੀ ਹੁੰਦੀ ਹੈ ਤੇ ਮੈਂ ਇਮੋਸ਼ਨਲ ਹੋ ਜਾਂਦਾ ਉਹਦੇ, ਕਿਉਂਕਿ ਸਟੋਰੀ ਆਪਣੀ ਯਾਦ ਆ ਜਾਂਦੀ ਹੈ। ਝਗੜਾ ਸੀ ਹਸਬੈਂਡ ਵਾਈਫ ਦਾ, ਮੈਂ ਤਲਾਕ ਵੀ ਕੈਂਸਲ ਕਰਵਾ ਦੇਣਾ, ਮੈਂ ਖੁਦ ਪੀਂਦਾ, ਮੈਂ ਸ਼ਰਾਬ ਛੁਡਵਾ ਦੇਣਾ, ਕਦੀ ਟਰਾਈ ਕਰ ਲੈਣਾ, ਛੋੜੇਗਾ ਨਹੀਂ ਤੇ ਬਹੁਤ ਥੋੜੀ ਕਰ ਦੇਗਾ, ਹੈ ਨਾ। ਜਿਹੜੀ ਬੁਰੀ ਹੈ ਬੁਰੀ ਹੈ, ਕਿਉਂ ਉਹ ਬੁਰੀ ਹੈ ਬੁਰੀ ਹੈ। ਤੇ ਕਵਿਤਾ ਕੀ ਹੁੰਦੀ ਹੈ, ਇੱਕ ਅੱਛੇ ਬੰਦੇ ਤੁਸੀਂ ਅਛਾਈ ਕਰੋਗੇ ਨਾ, ਤੁਸੀਂ ਜਿੰਨੀ ਮਰਜ਼ੀ ਕਰ ਦਿਓ ਬਾਅਦ ਕੋਈ ਦਿੱਕਤ ਨਹੀਂ ਹੈ, ਹੈ ਨਾ। ਲੇਕਿਨ ਬੁਰੇ ਬੰਦੇ ਦੀ ਅਛਾਈ ਕਰ ਦੋਗੇ ਤਾਂ ਝੂਠ ਹੋ ਜਾਏਗਾ, ਉਹ ਗਲਤ ਹੋ ਜਾਏਗਾ, ਹੈ ਨਾ। ਤੇ ਸ਼ਰਾਬ ਤਾਂ ਬੁਰੀ ਹੈ, ਉਹਦੀ ਅਛਾਈ ਕਰ ਹੀ ਨਹੀਂ ਸਕਦੇ, ਤੇ ਬੜਾ ਆਸਾਨ ਹੈ ਕੰਮ, ਸ਼ਰਾਬ ਛੋੜਨਾ ਬੜਾ ਆਸਾਨ, ਤੁਸੀਂ ਕਿਵੇਂ ਕਨਵਿੰਸ ਕਰਦੇ ਹੋ ਡਿਪੈਂਡ ਕਰਦਾ, ਸਾਈਕੋਲੋਜੀ ਕੰਮ ਕਰਦੇ ਆ, ਹਿਊਮਨ ਸਾਈਕੋਲੋਜੀ, ਤੇ ਸਾਹਮਣੇ ਵਾਲਾ ਕਿਹੜੀ ਗੱਲ ਸਮਝਦਾ ਉਹ ਜੀ ਗੱਲ ਕਰੋ, ਹੈ ਨਾ। ਕਈ ਵਾਰ ਬੜਾ ਸੀਰੀਅਸ ਹੋਣਾ ਪੈਂਦਾ, ਕਈ ਵਾਰ ਸਾਡੀ ਕੌਣ ਦੀ ਕਰਦਾ ਮੈਂ ਕੁੱਟ ਦੇਣਾ ਬੰਦੇ ਨੂੰ, ਉਹ ਤਾਂ ਵੀ ਉਹਨੂੰ ਬੁਰਾ ਨਹੀਂ ਲੱਗਦਾ, ਬੁਰਾ ਕਾਰਨ ਕੀ ਹੈ ਪਤਾ, ਉਹਨੂੰ ਇਹ ਪਤਾ ਹੁੰਦਾ ਕਿ ਇਹ ਬੰਦਾ ਆਪਣੇ ਹੱਥੇ ਨਹੀਂ ਕਰਦਾ, ਉਹਨੂੰ ਅਹਿਸਾਸ ਦਿਲਾ ਦਿਓ ਕਿ ਮੈਂ ਤੇਰੇ ਭੱਲੇ ਵਾਸਤੇ ਕਰ ਰਿਹਾ, ਜਿਸ ਦਿਨ ਉਹਨੂੰ ਅਹਿਸਾਸ ਹੋ ਜਾਏਗਾ ਜਿਸ ਤਰ੍ਹਾਂ, ਹੈ ਨਾ, ਉਹ ਤੁਹਾਡੀ ਗੱਲ ਤਾਂ ਬੁਰਾ ਨਹੀਂ ਮੰਨੇਗਾ ਤੇ ਤੁਹਾਡੀ ਗੱਲ ਮੰਨੇਗਾ, ਠੀਕ ਹੈ। ਹੁਣ ਤੁਹਾਨੂੰ ਇਹ ਕਿੱਸਾ ਦੱਸ ਰਿਹਾ, ਗੱਲਾਂ ਤਾਂ ਬੜੀਆਂ ਨੇ, ਤੁਸੀਂ ਅੱਧੇ ਘੰਟੇ ਪ੍ਰੋਗਰਾਮ ਹੋਏਗਾ ਤੇ ਮੈਂ ਗੱਲ ਤਾਂ ਸਾਰਾ ਖਾ ਜਾਵਾਂਗਾ ਤੇ ਫਿਰ ਗੱਲ ਬਣੇਗੀ ਨੀ। ਅੱਜ ਹੁਣ ਤੁਹਾਨੂੰ ਮੇਰੀ ਸੀਰੀਅਸ ਗੱਲ ਦੱਸਦਾ, ਤੁਸੀਂ ਹੱਸ ਰਿਹਾ ਨਾ ਬੜਾ, ਹੁਣ ਸੀਰੀਅਸ ਹੋ ਜਾ ਥੋੜ੍ਹਾ ਜੀ, ਕਿਤੇ ਮੈਨੂੰ ਕਿਸੇ ਸਾਲੇ ਨੇ ਫੋਨ ਕੀਤਾ ਕਹਿੰਦਾ ਮੰਮੀ ਯਾਰ ਤੇਰੀ ਤੇ ਗੱਲ ਮੰਨਦਾ, 3 ਬੱਚੇ ਉਹਨਾਂ ਦੇ ਤੇ ਗੱਲ ਤਲਾਕ ਤੱਕ ਆ ਗਈ। ਕਈ ਵਾਰੀ ਮੈਂ ਪਿਆਸ ਸੀ ਸੁਲਟਾ, ਕਹਿੰਦਾ ਯਾਰ
ਪਹਿਲਾਂ ਤਲਾਕ ਕਰਵਾ ਦੇ, ਬਹੁਤ ਹੋ ਗਿਆ, ਤੁਹਾਡੇ ਕੋਲ ਹੀ ਬਰਦਾਸ਼ਤ। ਮੈਂ ਕਿਹਾ ਤੂੰ ਚੰਗਾ ਭਰਾ ਯਾਰ, ਤੂੰ ਦਾ ਕਰਾ। ਮੈਂ ਕਿਹਾ ਤੂੰ ਕਰਾ ਦਿੰਦਾ, ਮੈਂ ਨੀ ਕਰਾ ਸਕਦਾ। ਕੋਈ ਚੰਗਾ ਕੰਮ ਕਰਾਉਣਾ ਤੇ ਮੈਨੂੰ ਯੂਜ਼ ਕਰ। ਤਲਾਕ ਕਰਾਉਣ ਦੇ ਬੜੇ ਵੇ ਨੇ, ਤਲਾਕ ਦੇ ਤੂੰ ਮਰਜ਼ੀ ਕਰਵਾ ਲੈ, ਹੈ ਨਾ। ਇਹ ਕੰਮ ਤੇ ਵਿਗਾੜਨਾ ਤੇ ਕੋਈ ਵੀ ਵਿਗਾੜ ਦੇਗਾ। ਮੇਰਾ ਤਾਂ ਯੂਜ਼ ਕਰ, ਜੇ ਮੈਂ ਤੂੰ ਮੰਨਦਾ ਤੇ ਤੈਨੂੰ ਪਤਾ ਕਿ ਮੇਰੀ ਗੱਲ ਉਹ ਮੰਨਦੇ ਨੇ, ਤੇ ਮੈਨੂੰ ਅੱਛੇ ਕੰਮਾਂ ਦੀ ਯੂਜ਼ ਕਰ ਜਾਂਦਾ। ਕਰਦੇ ਹੋਰ ਕੀ ਚਾਹੀਦਾ। ਮੈਂ ਚੱਲ ਭੇਜ ਉਹਨਾਂ ਨੂੰ। ਚਲੋ ਜੀ, ਪਹਿਲੇ ਕੁੜੀ ਨੂੰ ਕੀ ਜਨਾਨੀ ਨੂੰ ਬੁਲਾਇਆ ਪਹਿਲੇ ਮੈਂ। ਮੈਂ ਕਿਹਾ ਦੇਖ ਤੇਰਾ ਆਦਮੀ ਤੇ ਖੋਤਾ, ਖੋਤਾ ਉਹਨੇ ਤੇ ਵੈਸੇ ਹੀ ਮਰ ਜਾਣਾ। ਇੱਕ ਲੀਟਰ ਦੇ ਸ਼ਰਾਬ ਪੀਂਦਾ ਉਹ, ਹੈ ਨਾ। ਉਹ ਆਦਮੀ ਮੈਂ ਤੇ ਦੇਖਿਆ ਨੀ ਇੰਨੀ ਸ਼ਰਾਬ ਪੀਂਦਾ, ਤੇ ਉਹ ਖੋਤਾ ਹੀ ਹੈ। ਜਨਾਨੀ ਨੂੰ ਕੁਛ ਸਮਝਦਾ ਨੀ, ਪਿਆਰ ਦੀ ਦੁੱਤੀ ਸਮਝਦਾ, ਤੇ ਰਹਿ ਤੇ ਬੇਵਕੂ। ਤੂੰ ਪੜ੍ਹੀ ਲਿਖੀ ਕੋਨਵੈਂਟ ਪੜ੍ਹੀ, ਉਹ ਬੇਵਕੂ ਮੂਰਖ ਅਨਪੜ੍ਹ। ਥੋੜਾ ਪੜ੍ਹਿਆ ਤੇ ਅਨਪੜ੍ਹ ਕਹਿ ਸਕਦੇ ਹੋ ਨਾ, ਹੈ ਨਾ। ਤੇ ਉਹਨੂੰ ਠੰਡ ਪੈ ਗਈ, ਗੁੱਸਾ ਨਿਕਾਲਣਾ ਹੁੰਦਾ ਨਾ, ਉਹਦਾ ਗੁੱਸਾ ਨਿਕਲ ਗਿਆ ਉਹਦੇ ਤੋਂ, ਉਹ ਚਲੀ ਗਈ। ਮੈਂ ਚੱਲ ਉਹਨੂੰ ਭੇਜ, ਉਹਨੇ ਆਦਮੀ ਨੂੰ ਭੇਜਿਆ। ਮੈਂ ਕਿਹਾ ਦੇਖ ਜਨਾਨੀ ਦੇਖਣ ਦੀ ਗਿੱਟਿਆਂ ਚ ਆਉਂਦੀ ਹੈ, ਜਦਕਿ ਮੈਨੂੰ ਪਤਾ ਨੀ ਆਉਂਦੀ। ਅਗਰ ਮੈਨੂੰ ਮਜ਼ਾਕ ਹੀ ਲਿਜਾਵਾ ਦੇਖਿਆ ਤਾਂ ਗਿੱਟਿਆਂ ਚ ਵੀ ਨਹੀਂ ਆਉਂਦੀ, ਪਰ ਮਜ਼ਾਕ ਨੀ ਕਰਾਂਗਾ ਕਿ ਅੱਛੀ ਹੁੰਦੀ ਹੈ, ਪ੍ਰੋਪਰ ਹੁੰਦੀ ਹੈ। ਆਦਮੀ ਜਿੰਨੀ ਹੁੰਦੀ ਹੈ, ਕਈ ਵਾਰੀ ਜ਼ਿਆਦਾ ਵੀ ਆਉਂਦੀ ਹੈ। ਇੰਦਰਾ ਗਾਂਧੀ ਸਾਡੀ ਪ੍ਰਾਈਮ ਮਿਨਿਸਟਰ ਸੀ, ਪੂਰੀ ਦੁਨੀਆਂ ਨੂੰ ਬਚਾ ਲੈਂਦੀ ਸੀ। ਤੋ ਐਸਾ ਕੁਛ ਨੀ ਹੈ ਕਿ ਜਨਾਨੀ ਦੀ ਅਕਲ ਘੱਟ ਹੁੰਦੀ ਹੈ ਫਲਾਣੇ ਜੋ। ਤੋ ਮੈਂ ਕਿਹਾ ਦੇਖ ਆਦਮੀ ਸਵੇਰ ਤੋਂ ਰਾਤ ਤੱਕ ਖੋਤਿਆਂ ਨੂੰ ਲੱਗਾ ਹੁੰਦਾ। ਇੱਥੇ ਖੋਤੇ ਦਾ ਮਤਲਬ ਹੋਰ ਹੈ, ਉੱਥੇ ਹੋਰ ਮਤਲਬ ਸੀ। ਖੋਤਿਆਂ ਨੂੰ ਲੱਗਾ ਹੁੰਦਾ, ਇੱਥੇ ਪੋਜ਼ਿਟਿਵ ਮਤਲਬ ਹੈ। ਤੇ ਘਰ ਆਉਂਦਾ ਜਦੋਂ ਜਨਾਨੀ ਪਾਣੀ ਦੇ ਗਲਾਸ ਦਾ ਪੁੱਛੇ, ਲਾਹਣਾ ਤਾਂ ਨਾ ਇਹੋ ਜਿਹੀ ਜਨਾਨੀ ਦੇ, ਉਹਦਾ ਜੀ ਚੰਗਾ ਗੁੱਸਾ ਘੱਟਦਾ। ਮੈਂ ਉਹ ਦੋਨੇ ਇੱਕ ਹੋ ਗਏ, ਅਲੱਗ ਅਲੱਗ ਰਹਿੰਦੇ ਸੀ, ਇਕੱਠੇ ਹੋ ਗਏ। ਮੈਨੂੰ ਵੀ ਤਸੱਲੀ ਹੋਈ ਜਦੋਂ ਕੰਮ ਮਿਲਿਆ ਸੀ। ਮੈਂ ਘਰ ਖੁਸ਼ੀ ਹੁੰਦੀ ਹੈ ਨਾ ਕੰਮ ਕਰਕੇ, ਖੁਸ਼ੀ ਲੱਗੀ। ਇੱਕ ਡਰ ਵੀ ਸੀ ਕਿ ਹੁਣ ਇੱਕ ਹੋ ਗਏ ਨੇ, ਉਹ ਉਹਨੂੰ ਦੱਸੇਗੀ ਵੀ ਤੈਨੂੰ ਖੋਤਾ ਕਹਿੰਦਾ ਸੀ। ਉਹ ਉਹਨੂੰ ਕਹਿੰਦਾ ਤੇਰੀ ਅਕਲ ਗਿੱਟਿਆ ਜੇ ਹੈ। ਜਦਕਿ ਮੈਂ ਉਹਦਾ ਨਾਂ ਨੀ ਲਿਆ, ਮੈਂ ਜਮੇ ਗੱਲ ਕੀਤੀ ਸਾਨੂੰ ਭਾਵ। ਉਹ ਹਫ਼ਤੇ ਬਾਅਦ ਆ ਗਏ ਜੀ, ਮੈਨੂੰ ਕੁੱਟ ਗਏ ਚੰਗੀ ਤਰ੍ਹਾਂ। ਹਾਂ ਬੋਲ ਕੇ ਤੈਨੂੰ ਖੋਤਾ ਕਹਿੰਦਾ ਸੀ, ਤੈਨੂੰ ਅਕਲ ਗਿੱਟਿਆ ਜੇ ਜਨਾਨੀਆਂ ਤੈਨੂੰ ਤੇ ਮਰ ਜਾਣਾ ਚਾਹੁੰਦਾ ਸੀ। ਉਹ ਜੀ ਉਹ ਜਦੋਂ ਮਰਨ ਦੀ ਗੱਲ ਆਈ ਹੋ ਗਿਆ, ਮੈਨੂੰ ਮਾਰ ਲਿਆ ਉਹ ਜੀ, ਧੋ ਗਏ ਮੈਨੂੰ ਚਲੇ ਗਏ। ਮੈਂ ਡਿਪਰੈਸ਼ਨ ਹੀ, ਡਿਪਰੈਸ਼ਨ ਹੀ ਬੰਦਾ ਕੀ ਕਰੇ। ਬੰਦੇ ਨੂੰ ਮੈਂ ਕਦੀ ਲੜਦਾ ਨੀ ਕਿਸੇ ਨਾਲ ਵੀ, ਲੇਕਿਨ ਰੱਬ ਨੂੰ ਛੱਡਦਾ ਨੀ ਮੈਂ। ਕੁਦਰਤ ਨਾਲ ਲੜੇ, ਮੈਂ ਪੈਕ ਪੀਂਦਾ ਸੀ, ਦੋ ਪੈਕ ਪੀਂਦਾ ਸੀ, ਮੈਨੂੰ 50 ਸਾਲ ਤੋਂ ਉੱਪਰ ਹੋਏ ਨੇ। ਮੈਂ ਕਦੀ ਨਸ਼ਾ ਨੀ ਕਰਦਾ, ਦੋ ਪੈਕ 2 ਘੰਟੇ ਟਾਈਮ ਪਾਸ ਕਰਨਾ, ਅੱਛਾ ਬੋਲਣਾ, ਆਸਾਨ ਹੈ ਕੰਮ, ਆਸਾਨ ਦਾ ਕੰਮ। ਜਿਹੜਾ ਵੀ ਬਹਿ ਜਾਏਗਾ ਨਾ, ਉਹ ਹੱਥ ਕੇ ਜਾਏਗਾ ਦਵਾ ਕੇ। ਹੁਣ 2 ਪੈਕ ਪੀਂਦਾ ਸੀ ਮੈਂ, ਉਸ ਦਿਨ 4 ਪੈਕ ਪੀਤੇ, ਉਹ ਵੀ ਮੋਟੇ ਪਟਿਆਲੇ। ਉਹ ਜਨਾਨੀ ਪੈਕ ਗਿਣਦੀ ਹੈ ਨਾ, ਉਹਨੂੰ ਨੀ ਪਤਾ ਹੁੰਦਾ ਕਿੰਨਾ ਪਾਇਆ ਕਿੰਨਾ। ਤੇ ਉਸ ਟਾਈਮ ਸਟੀਲ ਦੇ ਭਾਂਡੇ ਪੀਂਦੇ ਸੀ, 4 ਪੈਕ ਲਾਏ। ਹੁਣ ਮੈਂ ਲੜਿਆ ਕੁਦਰਤ ਦੇ ਨਾਲ। ਸੁਣੋ ਹੁਣ ਕਵਿਤਾ ਸੁਣੋ ਜੀ ਵੀਰ, ਜੇ ਖੁਸ਼ੀਆਂ ਨਹੀਂ ਦੇ ਸਕਦੀ ਮੈਨੂੰ ਤਾਂ ਫਿਰ ਆਪਣੇ ਗਮ ਹੀ ਦੇ। ਕਹਿੰਦੀ ਮੈਂ ਵੀ ਗੜੀ ਗੁੜੀ ਆ, ਥੋੜਾ ਹਿਸਾਬ ਲਾ ਕੇ ਦਾਂਗੀ, ਜਿੰਨਾ ਤੇਰੇ ਹਿੱਸਿਆਂ ਦਾ ਉਹਨਾਂ ਤੈਨੂੰ ਪਾ ਕੇ ਦਾਂਗੀ। ਜੇ ਗਮ ਵੀ ਮੇਰੇ ਚਾਨਣਾ ਹੈ ਤੇ ਮੰਗ ਹੱਸ ਕੇ, ਨਾ ਕੀ ਰੋ ਕੇ, ਉਹ ਮੂੰਹ ਚ ਤੇਰੇ ਬੋ ਪਿਆਂਦੀ ਖਲੋ ਤੇਰਾ ਪਰਾਂ ਨੂੰ।
ਜੇ ਚਾਹੁੰਦਾ ਹੈ ਗਮ ਵੀ ਮੇਰੇ ਤਾਂ ਲੱਗਦਾ ਲਾਈਨ ਵਿੱਚ, ਵੈਸੇ ਗਮ ਲੈਣ ਵੀ ਬਹੁਤ ਧਿਆਨ ਦੇ, ਹੁਣ ਮੈਂ ਗਿਆ ਜੀ ਗਮ ਲੈ, ਖੁਸ਼ੀਆਂ ਲੈਣ ਦੀ ਲਾਈਨ ਵਡੇਰੀ, ਗਮ ਲੈਣ ਵੀ ਬਹੁਤ ਖਲੋਤੇ, ਉਹ ਵੀ ਮੈਂ ਲਾਈਨ ਤੋੜ ਲਿਆਂਦੇ ਭਰ ਕੇ ਹੋਕੇ, ਹੁਣ ਤੇਰੇ ਗਮ ਦੇ ਮੋਤੀ ਪਰੋ ਕੇ ਆਪਣੇ ਗੜ ਵਿੱਚ ਪਾ ਲਾਂਗਾ, ਉਹ ਇਸੀ ਪਾਨੇ ਕਿਸੇ ਚੀਜ਼ ਤੇਰੀ ਨੂੰ ਸੀਨੇ ਆਪਣੇ ਲਾ ਲਾਂਗਾ। ਕਹਿੰਦੀ ਇੱਕ ਵਾਰ ਇਸ਼ਾਰਾ ਸਮਝ ਲਓ ਮੇਰਾ, ਬਾਰ ਬਾਰ ਨਹੀਂ ਕਹਾਂਗੀ ਮੈਂ, ਜਿਸਨੇ ਗਮ ਸੰਭਾਲੇ ਮੇਰੇ ਖੁਸ਼ੀਆਂ ਉਹ ਸੁਣਦਾਂਗੀ। ਕਹਿੰਦੀ ਹਾਸੇ ਤਾਂ ਨੇ ਮੁੱਲ ਮਿਲ ਜਾਂਦੇ, ਕੋਈ ਗਮ ਦੀ ਕੀਮਤ ਪਾ ਨਹੀਂ ਸਕਦਾ, ਉਹ ਖੁਸ਼ੀਆਂ ਦੇ ਲਾਇਕ ਨਹੀਂ ਹੈ ਜਿਹੜਾ ਗਮ ਉਡਾ ਨਹੀਂ ਸਕਦਾ। ਆਈ ਫੈਲਟ ਲਾਈਟ, ਠੀਕ ਹੋ ਗਿਆ ਡਿਪਰੈਸ਼ਨ ਦੂਰ। ਤੁਸੀਂ ਚਾਰ ਪੈਕ ਦੀ ਗੱਲ ਕੀਤੀ, ਮੇਰਾ ਦੋਸਤ ਹੈਗਾ ਉਹ ਜਦੋਂ ਵੀ ਪਾਰਟੀ ਜਾਂਦਾ ਨਾ ਤਾਂ ਹਮੇਸ਼ਾ ਇਕੱਲਾ ਜਾਂਦਾ ਹੈਗਾ। ਮੈਂ ਇੱਕ ਦਿਨ ਪੁੱਛ ਲਿਆ ਵੀ ਕਦੇ ਵੀ ਤੂੰ ਆਪਣੀ ਵਾਈਫ ਨੂੰ ਨਹੀਂ ਲੈ ਕੇ ਆਉਂਦਾ? ਕਹਿੰਦਾ ਨਹੀਂ, ਮੈਂ ਪਹਿਲੇ ਵਾਈਫ ਨੂੰ ਨਾਲ ਲੈ ਕੇ ਜਾਂਦਾ ਸੀ। ਹੁਣ ਪਾਰਟੀ 'ਚ ਗਏ ਇੱਕ ਡਰਿੰਕ ਲਈ, ਇੱਕ ਅੱਧਾ ਸਿਪ ਲਿਆ, ਕੋਈ ਦੋਸਤ ਆ ਗਿਆ, ਹੈਲੋ ਕੀਤੀ, ਗੱਲਬਾਤ ਸ਼ੁਰੂ ਹੋਈ, ਗਲਾਸ ਉੱਥੇ ਰਹਿ ਗਿਆ, ਫਿਰ ਥੋੜ੍ਹੀ ਦੇਰ ਬਾਅਦ ਦੂਜਾ ਲੈ ਲਿਆ, ਫਿਰ ਕੋਈ ਮਿਲਿਆ, ਗੱਲਬਾਤ ਹੋਈ, ਚਲੋ ਕਿਧਰੇ ਹੋਰ ਬੈਠ ਗਏ, ਉਹ ਗਲਾਸ ਉੱਥੇ ਰਹਿ ਗਿਆ, ਤੀਜਾ ਚੁੱਕ ਲਿਆ। ਤੇ ਕਹਿੰਦਾ ਇਸ ਤਰ੍ਹਾਂ ਜਦੋਂ ਮੈਂ ਇੱਕ ਦੋ ਵਾਰੀ ਲੈ ਕੇ ਗਿਆ ਉਹਨੂੰ, ਤੇ ਅੱਧੇ ਘੰਟੇ ਬਾਅਦ ਉਹਨੇ ਸ਼ੋਰ ਪਾਉਣਾ ਸ਼ੁਰੂ ਕਰਤਾ, ਅੱਜ ਤੁਹਾਡਾ ਚੌਥਾ ਹੈ, ਅੱਜ ਤੁਹਾਡਾ ਚੌਥਾ ਹੈ। ਜਦੋਂ ਦਾ ਉਹਨੇ ਮੇਰਾ ਚੌਥਾ ਕੀਤਾ ਹੈਗਾ ਤੇ ਮੈਂ ਤਾਂ ਉਹਨੂੰ ਨਾਲ ਲਿਆਉਣਾ ਛੱਡ ਦਿੱਤਾ ਹੀ, ਪਾਰਟੀ ਕੀ ਇੰਜੋਏ ਕਰਨੀ ਹੈ ਤੇ ਸਾਰਿਆਂ ਦੇ ਸਾਹਮਣੇ ਮੇਰਾ ਚੌਥਾ ਕਰ ਦਿੰਦੀ। Thank you.